थैंक यू जी, बहुत मेहरबानी जी। जिदा मेरा सारे नु ना गुरप्रीत पता या घुग्गी पता, सिर्फ मेरे घरदियां नु या नाल गली गुआंढ दे दो घरां नु पता बब्बू भी कहिंदे आ। सो इदां परदे वाले नाम ही हुंदे ने। सो हरिंदर होणा ने दस्सिया कि माझे दा मुंडा दुआबे दे भी आए ने, मालवे दे आ पै गए ने। सो ये सारा मिला लीए तो एक पंजाब बनता। पर एक गल भी है कि हर इलाके की आपो अपनी खूबी भी होंगी है, हर इलाके की आपो अपनी कोई पछाण होंगी है। दुआबे के लोग सब तो पहला बाहर गए थे फॉरन, दुआबे च कल्चर बहुत है बाहर जान का। अज दुआबे के किसी बजुर्ग को पूछो ना भी मुंडे की करते ने, कहना बड़ा तो अमरीके आ, बजाला कनेडे होंदा, छोटा जर्मन मंगया वह भी गया ही समझो। इन्हां कोलों मुंडे थुड़ जांदे मुल्क नहीं मुकदे। ये तो नक्शा वेख वेख के मुंडे घलदे पे, इत्थे फिलीपीन कोई नहीं गया, इन्हां चों भी भेजो एक। इन्हां नक्शा मुकाता दुआबे वालिआं ने, हर थां ते दुआबीए बैठे ने। और जे चले जाओ उधर मालवे च, उधर पुछो किसी बजुर्ग नूं मुंडे की करदे ने, कहिंदा बड़ा तो भुक्की चंदर होया, बचाले दे हड्डा जी फीम पै गई सौरा मजे तो उठदा, तो सब तो छोटा कदे घरे नहीं बढ़िया। यो ही मैं साढ़े वाले इलाके आ जाओ बार्डर एरिए, गुरदासपुर अमृतसर और बार्डर एरिया, उत्थे जाके पुछो बापू जी मुंडे की करते ने, आंदा वड्डा तो बार्डर टप गया तो विचकार ला बंदा मार के अंदर होया, तो निका किसी की बुढ़ी कट के लै गया कि दसी गया। ये माझा मालवा दुआबा रला लो तो फिर पंजाब बनता है। सो कहन दा मतलब यह जी कि पंजाब की धरती नाल दी धरती कित हो ही नहीं सकती, पर इलाके दीयां खूबियां जरूर होंदियां जिहड़ी मैं तुहाडे नाल शेयर कीतियां। और इको एक साडी पंजाब की धरती है जिहदी हर गल च हासा है, सिर्फ लभण वाला बंदा चाहिए, जिन्हें नहीं हसना ना उन्हूं घोतकदारियां कढ़ी जाणा तां वी की करदे यार, उन्हें अगों रोई जाणा जिन्हें नहीं हसना, तो जिन्हें हसना उन्हें हर गल चो हासा लभ लेना। हुण मैं निक्की जी गल तुहानूं दसदा लेडीज़ वास्ते, स्पैशली भैणां वास्ते, कि एक गल तुसीं रोज़ बोलदियां तुहानूं पता ही नहीं उहदे च वी हासा हैगा। जदों बाहरों बूआ खड़कदा ना जां बैल वजदी है तो जठाणी दराणी नूं कहिंदी पुष्पा वेखी बाहर जाके ये आए ने, वो बाहर जाके वेखदी बाहरों वजदी नहीं नहीं भैन जी ये आए ने, वो अंदरों कहती अच्छा अच्छा मैं समझे खरे ये आए ने। हुण कहिंदियां दोवें ये पईआं ने, दसो ये च वी हासा है। तुसीं कदी सोचिआ निक्की निक्की गल च, इत्थे मैं कठार अड्डे च एक दिन वेखिआ एक बंदा बर्फ फड़ी हथ च, 2 किलो बर्फ फड़ी इको हथ च, तो बर्फ ही वेखी जाए। मैं बड़ा हैरान होया, मैं कहा बर्फ भी कोई वेखण वाली चीज़, मैंने पूछ ही लिया, मैं भाऊ पहली बार वेखी बर्फ, बर्फ बड़े गौर नाल वेख रहे हैं। कहिंदा नहीं नहीं भाजी मैं वेखण डिआ साली लीक किधरों करदी है, आ डरोली वाली नहर ते एक दिन पुलिस वाले भाई साहब दबका मारन डे सी, भैया भैया बाहर आओ कपड़े पा, कहता क्यों बाबू जी हमने कहा किया, और बाहर आके कपड़े पा तेरी तलाशी लेनी है। सो हासा हर छोटी छोटी गल च हुंदा, और हासा पंजाबियों के नाल ही जमदा नाल ही मरदा। जमण का हासा तो आप कई बार शेयर किया, अज तुहानूं दसांगा भी पंजाबी मरदे भी किवें हसदे ने। साडी बंदा मरदा हुंदा तां वी हासा है साडे कल्चर दे विच, वो भी तुहाडे नाल मैं शेयर करदा। हर छोटिया छोटिया गल्लां दे विच ही उमर है, आ स्कूटर मोटरसाइकलों के किन्नियां गल्लां लिखिया होंदियां, साडी रोज़मर्रा की जिंदगी किन्ना हासा है। हुण तुसीं वेखो बाहर किसी की गड्डी खड़ी हुंदी है कार, ये पहलों भैणां वास्ते गल सुनाई सी, छोटे न्याणियां वास्ते, किसी की गड्डी खड़ी हुंदी मिट्टी कट्टे नाल लिबड़ी हुंदी है, हुण अपनी कार ते हुंदी नहीं, पिछे जाके शीशे दे उत्ते हाथ नहीं लिख के चले जाएंगे जीते दी गड्डी, बंदा पूछे मामा जी दियां किश्तां टुटियां उन्हूं पूछ, बाहर खलोती तेरी हो गई। सो देखो छोटिया छोटिया गल्लां स्कूटरां मोटरसाइकलों के मगर लिखिया होंदियां, जिन्हों पूरे महल्ले ने 600 वारी फेंटी लाई होंदी है ना, पूरे शहर चो जिन्हें कुट खाधी होंदी है उन्हें भी स्कूटर के पिछे टौर ना लिखाया होंदा खंघिया नहीं तो टंगिया नहीं, ये बाद पता लगता भी आप जिते जिते खंघिया से अगलिया ने उत्थे उत्थे टंगिया से। किश्तां दा बुलेट लिया होंदा पिछे लाल जिहा स्टिकर ना मोटा करके लिखाया डैड्स गिफ्ट, मैं डैड नूं पुछ जिहदियां किश्तां टुटियां ने।
ਮਤਲਬ ਗੱਡੀਆਂ ਸਕੂਟਰਾਂ ਮੋਟਰਸਾਈਕਲਾਂ ਦੇ ਪਿੱਛੇ ਬੜੀਆਂ ਫਨੀ ਗੱਲਾਂ ਲਿਖੀਆਂ ਹੁੰਦੀਆਂ। 12-13 ਸਾਲ ਸ਼ਹਿਰ ਦਾ ਕੁੜੀਆਂ ਦਾ ਕੋਈ ਕਾਲਜ ਨਹੀਂ ਛੱਡਿਆ ਹੁੰਦਾ ਜਿਹਦੇ ਬਾਹਰ ਇਹਨੇ ਨਾਕਾ ਨਹੀਂ ਲਾਇਆ ਹੁੰਦਾ। ਜਦੋਂ ਕਿਤੇ ਨਹੀਂ ਗੱਲ ਬਣਦੀ ਨਾ, ਪੂਰੇ ਸ਼ਹਿਰ 'ਚ ਅਗਲੀਆਂ ਸੈਂਡਲ ਵਿਖਾ ਦਿੰਦੀਆਂ ਨੇ, ਉਦੋਂ ਸਕੂਟਰ ਦੇ ਪਿੱਛੇ ਟੌਰ ਨਾਲ ਲਿਖਾ ਲੈਂਦਾ, ਨੋ ਗਰਲਫ੍ਰੈਂਡ ਨੋ ਟੈਂਸ਼ਨ। ਮੈਂ ਕਿਹਾ ਮਾਮਾ ਤੂੰ ਤਾਂ ਪੂਰਾ ਜ਼ੋਰ ਲਾਇਆ, ਕੋਈ ਬਣੀ ਨਹੀਂ ਤਾਂ ਗੱਲ ਵੱਖਰੀ, ਤੂੰ ਤਾਂ ਢਿੱਲ ਨਹੀਂ ਕੀਤੀ। ਸੋ ਛੋਟੀਆਂ ਛੋਟੀਆਂ ਗੱਲਾਂ 'ਚ ਹਿਊਮਰ ਹੈ। ਰੋਜ਼ਮਰਾ ਦੀ ਜ਼ਿੰਦਗੀ 'ਚ ਕਿੰਨਾ ਹਾਸਾ। ਮੈਂ ਦੱਸਣ ਡਿਆ ਸੀ ਵੀ ਇੱਕੋ ਇੱਕ ਕੌਮ ਹੈ ਜਿਹੜੀ ਜਿਉਂਦਿਆਂ ਮਰਦਿਆਂ ਹੱਸਦੀ, ਤਾਂ ਮੈਂ ਮਰਦਿਆਂ ਦਾ ਹਾਸਾ ਦੱਸਣ ਲੱਗਾ। ਸਾਡੇ ਪਿੰਡ ਇੱਕ ਮੀਰ ਆਲਮਾਂ ਦਾ ਪਰਿਵਾਰ ਹੈ ਜੀ, ਉਹ 24 ਘੰਟੇ ਉਹਨਾਂ ਦਾ ਕੰਮ ਹੈ ਹੱਸਣਾ ਅਤੇ ਲੋਕਾਂ ਨੂੰ ਹਸਾਉਣਾ। ਹੁਣ ਉਹਨਾਂ ਦੇ ਵਿੱਚ ਜਦੋਂ ਕੋਈ ਬੰਦਾ ਪੂਰਾ ਹੋ ਜਾਂਦਾ ਉਹਨੂੰ ਦਫਨਾਉਂਦੇ ਨੇ, ਉਹਨਾਂ ਦੇ ਰਿਵਾਜ ਕਸਟਮਸ ਇੱਦਾਂ ਦੇ ਨੇ, ਉਹਦੇ 'ਚ ਦਫਨਾਉਣਾ ਹੁੰਦਾ ਉਹਨਾਂ ਨੇ। ਉਹਨਾਂ ਦਾ ਬੁੱਢਾ ਪਿੱਛੇ ਜੇ ਪੂਰਾ ਹੋ ਗਿਆ, ਮੈਂ ਪਿੰਡ ਗਿਆ, ਅਸੀਂ ਵੀ ਸਾਰੇ ਗਏ ਹੋਏ ਸੀ ਵੀ ਉਹਨਾਂ ਦਾ ਬਜ਼ੁਰਗ ਪੂਰਾ ਹੋ ਗਿਆ ਗਰਮੇਲੇ ਉਹਨਾਂ ਦਾ, ਉਹ ਜਦੋਂ ਹੁਣ ਉਹਦਾ ਸੰਸਕਾਰ ਕਰਨ ਲੈ ਕੇ ਜਾਣਾ ਸੀ ਦਫਨਾਉਣ ਵਾਸਤੇ, ਅਤੇ ਵੱਡੀ ਕੁੜੀ ਨੂੰ ਉਡੀਕੀ ਜਾਣ, ਮੋਗੇ ਵਾਲੀ ਨਹੀਂ ਆਈ। ਹੁਣ ਮੋਗਿਓਂ ਗੁਰਦਾਸਪੁਰ ਨੇੜੇ ਆ ਕਿਤੇ, ਅਤੇ ਇੱਕ ਉਹਦੇ ਸਵੇਰੇ ਹਾਰ ਸ਼ਿੰਗਾਰ ਨਾ ਮੁੱਕਣ, ਪੂਰੀ ਟਿਸ਼ਨ ਮਿਸ਼ਨ ਹੋ ਕੇ ਆਈ ਪੂਰੀ ਉਹ। ਵਿੱਚ ਉਸ ਪਾਪਾ ਪੂਰਾ ਹੋਇਆ, ਤੂੰ ਤਿਆਰੀਆਂ ਜ਼ਰੂਰ ਖਿੱਚਣੀਆਂ, ਪਹਿਲਾਂ ਆਈਬ੍ਰੋ ਬਣਵਾਉਣੇ ਜ਼ਰੂਰੀ, ਜਾਣਾ ਤਾਂ ਭੋਗਦੇ ਹੀ ਹੈ। ਉਹ ਡੀਕਦੇ ਡੀਕਦੇ ਸ਼ਾਮ ਦੇ 4:30 ਵੱਜ ਗਏ, 5 ਵਜੇ ਤੋਂ ਬਾਅਦ ਉਹ ਦਫਨਾ ਨਹੀਂ ਸੀ ਸਕਦੇ। ਪਹਿਲਾਂ ਤਾਂ ਆਏ ਹੀ ਨਾ, ਸਾਰਾ ਘਰ ਉਹਨੂੰ ਡੀਕਦਾ ਬਾਹਰ, ਉਹ ਲੋਕ ਵੇਖਣ ਡਏ ਨੇ ਵੀ ਉਹ ਵੱਡੀ ਨਹੀਂ ਆਈ, ਬਸ ਇੱਕ ਵਾਰੀ ਆ ਜਾਵੇ ਅਤੇ ਫਿਰ ਆਪਾਂ ਇਹਨੂੰ ਲੈ ਕੇ ਚੱਲੀਏ ਭਾਈ ਇਹਨੂੰ। ਅਤੇ ਆਈ ਆਈ ਰਕਸ਼ੇ 'ਚੋਂ ਉਤਰੀ, ਆਉਂਦੀ ਬੂਹੇ 'ਚ ਡਿੱਗ ਪਈ, ਪਾਪਾ ਉੱਠ। ਉਹਨੂੰ ਕਹਿਣਾ ਪਿਆ ਪਹਿਲਾਂ ਆਪ ਉੱਠ, ਵੀ ਤੈਨੂੰ ਡੀਕਣ ਡਿਆ, ਤੂੰ ਆਉਂਦੀ ਦਲੀਜਾਂ 'ਚ ਡਿੱਗ ਪਈ। ਬਾਬਾ ਉੱਠ, ਘੜੀਸਦੀ ਆਈ ਪਾਪੇ ਤੱਕ, ਆ ਕੇ ਪਾਪੇ 'ਤੇ ਡਿੱਗ ਪਈ, ਇਹਨੂੰ ਮਰੇ ਨੂੰ ਨੀਲ ਪਾਈ ਜਾਵੇ, ਵੀ ਕੀ ਕੱਢਣਾ ਸੀ ਇਹਦੇ 'ਚੋਂ, ਪਹਿਲਾਂ ਮਰਿਆ ਪਿਆ। ਜੂੰ ਉਹਦੀ ਧੁੰਨੀ ਸਜਾਤੀ ਮਾਰ ਮਾਰ ਕੇ ਦੋਥੜਾ ਉਹਨੇ, ਪਾਪਾ ਉੱਠ ਪਾਪਾ। ਬੰਦਾ ਪੁੱਛੇ ਜੇ ਉਹਨੇ ਉੱਠਣਾ ਹੁੰਦਾ ਪਿਆ ਕਿਉਂ ਸਵੇਰ ਦਾ ਬਰਫ਼ 'ਤੇ, ਪਾਪਾ ਉੱਠ। ਵੱਡਾ ਮੁੰਡਾ ਪਹਿਲਾਂ ਹੀ ਬੜਾ ਦੁਖੀ ਸੀ ਸਵੇਰ ਦਾ, ਭਰਾ ਉਹਦਾ, ਉਹਦੇ ਪਿੱਛੇ ਭਾਈਆ ਬੋ ਮਾਰ ਗਿਆ ਸੀ, ਉਹ ਸਵੇਰ ਦਾ ਦੁਖੀ ਬੈਠਾ, ਕਹਿੰਦਾ ਆਹੋ ਪਾਪਾ ਤੂੰ ਉੱਠ ਪਾ, ਦੂਰੋਂ ਆਈ ਥੱਕੀ ਉਹਨੇ ਪੈਣਾ, ਪਰ ਤੂੰ ਉਠਾ ਕੇ ਕੀ ਲੈਣਾ, ਜਿਹੜਾ ਕੰਮ ਕਰਨਾ ਹੈ ਉਹ ਕੰਮ ਕਰੋ। ਖੈਰ ਉਹਨੇ ਵੇਖਿਆ 20 ਮਿੰਟ ਰਹਿੰਦੇ ਅਜੇ, ਫਟਾਫਟ ਚੁੱਕੋ ਚੁੱਕੋ, ਚੁੱਕ ਲਓ ਹੋ ਗਈ, ਚੁੱਕੋ ਜੀ ਚੁੱਕੋ ਜੀ ਚੁੱਕੋ ਜੀ, ਚੱਕ ਲਿਆ ਭਾਈਆ ਲੈ ਕੇ ਤੁਰ ਪਏ। ਅਜੇ ਤੁਰਨ ਨਹੀਂ ਲੱਗੇ ਨੇ, ਵਿਹੜੇ 'ਚੋਂ ਨਿਕਲਣ ਲੱਗੇ ਨੇ, ਨਿੱਕੇ ਨਿੱਕੇ ਨਿਆਣੇ, ਪੋਤਰੇ ਪੋਤਰੀਆਂ, ਦੋਤਰੇ ਦੋਤਰੀਆਂ, ਕੁੜੀਆਂ, ਸਾਰੇ ਅਰਥੀ ਦੇ ਨਾਲ ਹੀ ਲਮਕਦੇ ਜਾਣ, ਪਾਪਾ ਮੈਂ ਵੀ ਜਾਣਾ, ਪਾਪਾ ਮੈਨੂੰ ਵੀ ਲੈ ਜਾ, ਪਾਪਾ ਮੈਨੂੰ। ਜਿੱਦਾਂ ਰਕਸ਼ੇ ਮਗਰ ਨਹੀਂ ਨਿਆਣੇ ਲਮਕੇ ਹੁੰਦੇ, ਅਰਥੀ ਨਾਲ 3-4 ਲਮਕੇ ਹੋਏ ਸਾਰੇ ਮਗਰ, ਪਾਪਾ ਮੈਂ ਵੀ ਜਾਣਾ, ਪਾਪਾ ਮੈਨੂੰ। ਮੁੰਡਾ ਦੁਖੀ ਸੀ ਸਵੇਰ ਦਾ ਹੀ ਵੱਡਾ, ਉਹਨੇ ਮਾਰੀ ਪਿੱਛੇ ਦਲੱਤੀ ਸੀ, ਭਰਾ ਮਰਾ ਸਾਰਿਆਂ ਨਾਲ ਜਾਣਾ, ਉਹਨੇ ਸੋਮੋ ਕੀਤੀ। ਕਮਾਲ ਦਾ ਸੀਨ ਸੀ ਜੀ ਉਹ, ਜਦੋਂ ਲੈ ਕੇ ਚਲੇ ਹੀ ਗਏ ਨਾ ਦਫਨਾਉਣ ਲੱਗੇ, ਜਿੱਦਾਂ ਸਾਡੇ 'ਚ ਨਹੀਂ ਸੰਸਕਾਰ ਹੁੰਦੇ ਨੇ, ਸਾਰੇ ਸੀਨੀਅਰ ਬਣੇ ਹੁੰਦੇ ਨੇ ਉਸ ਵੇਲੇ, ਸਾਰੇ ਸਲਾਹਕਾਰ ਬਣੇ ਹੁੰਦੇ, ਸਭ ਸਲਾਹਾਂ ਦੇ ਰਹੇ ਹੁੰਦੇ ਨੇ ਵੀ ਹੁਣ ਕੀ, ਜਦੋਂ ਸਾਡੇ ਨੇ ਬੁੱਢਾ ਪਾ ਦਿਓ ਤਾਂ ਪਿੱਛੋਂ ਕਰਨ ਦੇ ਹੁੰਦੇ, ਪੱਛੀਆਂ ਲਾਓ ਪੱਛੀਆਂ, ਇੱਧਰ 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 ਛੋਟੀਆਂ ਲੱਕੜਾਂ ਲਾਓ ਛੋਟੀਆਂ। ਉਹਨਾਂ ਨੂੰ ਹੁੰਦਾ ਵੀ ਜੇ ਮੈਂ ਨਾ ਬੋਲਿਆ ਤਾਂ ਸੰਸਕਾਰ ਰਹਿ ਜਾਣਾ, ਅੱਜ ਤੱਕ ਕਦੀ ਕਿਸੇ ਦਾ ਸੰਸਕਾਰ ਰਿਹਾ ਵੀ ਜੇ ਕਿਸੇ ਨੇ ਸਲਾਹ ਨਾ ਦਿੱਤੀ ਹੋਵੇ ਤਾਂ। ਇੱਧਰ ਵੱਟੀ ਮੁੱਢੀ ਲਾਓ ਵੱਟੀ, ਇੱਕ ਅੰਨਾ ਜਿਹਾ ਬਾਬਾ ਪਿੱਛੋਂ ਹੀ ਬੋਲਦਾ ਹੁੰਦਾ, ਆਪ 90 ਦਾ ਦਾ, ਵੱਡੀ ਲਾਓ ਪੁੱਤਰ ਬੁੱਢੀ, ਉੱਧਰ ਵੱਡੀ ਮੁੱਢੀ ਲਾਓ ਵੱਡੀ ਮੁੱਢੀ। ਉਹ ਨੇੜੇ ਹੋ ਕੇ ਨਹੀਂ ਗੱਲ ਕਰਦਾ ਵੀ ਉਹਨੂੰ ਵੀ ਨਾ ਵਿੱਚ ਪਾ ਦੇਣ ਕਿਤੇ, ਵੀ ਭਾਈ ਆ ਤੂੰ ਵੀ ਤਾਂ ਹੋਰ 2 ਦਿਨਾਂ ਨੂੰ ਝੂਟੇ ਲੈ ਕੇ ਆਉਣਾ ਹੀ, ਹੁਣੇ ਹੀ ਚੱਲ। ਹਾਂ ਉਹ ਪਿੱਛੇ ਖਲੋਤਾ ਇਕੱਲਾ ਹੀ ਬੋਲੀ ਜਾਂਦਾ, ਵੱਡੀ ਮੁੱਢੀ ਲਾ ਦਿਓ, ਕਿੰਨੇ ਯਾਰ ਕਿਹਾ ਉਹਨੂੰ, ਕਹਿਣਾ ਪੈਂਦਾ ਭਾਈ ਆ ਚੁੱਪ ਕਰ, ਤੇਰੀ ਵਾਰੀ ਵੱਡੀ ਲਾ ਦਿਆਂਗੇ। ਪਿੱਛੇ ਖੜਾ ਦਵਾਈ ਪਾਈ ਜਾਂਦਾ, ਵੱਡੀ ਲਾ ਦਿਓ, ਇੱਦਾਂ ਕਰ ਦਿਓ, ਸਾਰੇ ਸਲਾਹਕਾਰ ਬਣੇ ਹੁੰਦੇ ਉਸ ਵੇਲੇ। ਉਹ ਜਦੋਂ ਉਹਨੂੰ ਦਫਨਾਉਣ ਲੱਗੇ ਨਾ, ਦਫਨਾ ਕੇ ਉਹਨਾਂ 'ਚ ਰਿਵਾਜ਼ ਆ ਮਿੱਟੀ ਪਾ ਕੇ ਉੱਤੇ ਪਾਣੀ ਪਾ ਕੇ ਇੱਕ ਕਾਨਾ ਗੱਡ ਦਿੰਦੇ ਆ। ਉਹ ਜਦੋਂ ਮਿੱਟੀ ਪਾ ਕੇ ਕਾਨਾ ਕੱਢਿਆ, ਪਿੱਛੋਂ ਕਹਿੰਦਾ ਕਾਕਾ ਕਾਨਾ ਥੋੜ੍ਹਾ ਹੋਰ ਥੱਲੇ ਕਰ, ਨੀਵਾਂ ਕਰ। ਉਹਨੇ ਕਾਨਾ ਥੋੜ੍ਹਾ ਜਿਹਾ ਹੋਰ ਨੀਵਾਂ ਕਰਤਾ ਮੁੰਡੇ ਨੇ, ਇੱਧਰ ਹੋਰ ਉਹ ਕਹਿੰਦਾ ਕਾਕਾ ਕਾਨਾ ਹੋਰ ਥੱਲੇ ਕਰ, ਉਹਨੇ ਵਿਚਾਰੇ ਨੇ ਹੋਰ ਥੋੜ੍ਹਾ ਥੱਲੇ ਕਰਤਾ। ਇੱਧਰੋਂ ਵੀ ਇੱਕ ਬੋਲਿਆ ਵਿਚਾਰਾ, ਕੈਂਚੀ ਚੱਪਲਾਂ ਲਾਹ ਕੇ ਖਲੋਤਾ ਸੀ ਨੰਗੇ ਪੈਰੀਂ ਸਤਿਕਾਰ 'ਚ, ਇੱਦਾਂ ਕਾਕਾ ਇਹਦਾ ਕਾਨਾ ਹੋਰ ਥੱਲੇ ਕਰ ਥੋੜ੍ਹਾ। ਉਹਨੇ ਹੋਰ ਥੱਲੇ ਕਰਤਾ, ਇੱਕ ਇੱਧਰੋਂ ਪਿੱਛੋਂ ਹੋਰ ਪਰਿਓ ਹੀ ਬੋਲਿਆ, ਵੱਖਰਾ ਹੀ ਖੜਾ ਸੀ ਥਮਲੀ ਨਾਲ ਢੋ ਲਾ ਕੇ, ਮੈਂ ਤਾਂ ਕਹਿੰਦਾ ਕਾਨਾ ਹੋਰ ਥੱਲੇ ਕਰ ਲਓ ਥੋੜ੍ਹਾ। ਉਹ ਸਵੇਰ ਦਾ ਦੁਖੀ ਬੈਠਾ ਸੀ, ਕਹਿੰਦਾ ਕਾਨਾ ਮੁਰਦੇ ਦੇ ਹੱਥ 'ਚ ਨਾ ਫੜਾ ਦਿਆਂ, ਜਿੰਨਾ ਖਿੱਚਣਾ ਹੋਏਗਾ ਖਿੱਚ ਲਏਗਾ।
ਦੱਸੋ ਭਾਅ ਜੀ ਕੋਈ ਦੁਨੀਆ 'ਚ ਕੌਮ ਹੈਗੀ ਜਿਹੜੀ ਮਰਦਿਆਂ ਵੀ ਹੱਸਦੀ ਹੈ? ਦੱਸੋ ਸਾਡੇ ਜੰਮਣ ਮਰਨ 'ਚ ਹੀ ਹੱਸ ਹੈ। ਔਰ ਉਹ ਕਮਾਲ ਦਾ ਇੱਕ ਮੰਜ਼ਰ ਹੁੰਦਾ ਜੀ, ਜਦੋਂ ਪੰਜਾਬ ਦੇ ਵਿੱਚ ਬੱਚਾ ਪੈਦਾ ਹੁੰਦਾ ਔਰ ਇੱਕ ਜਦੋਂ ਅਸੀਂ ਜਾਂਦੇ ਹਾਂ, ਇਹ ਕੋਈ ਇੱਕ ਕੌਮ ਐਸੀ ਹੈ ਜਿਹਦੇ ਜੰਮਣ ਦੇ ਰਿਵਾਜ਼ ਵੀ ਦੁਨੀਆ ਨਾਲ ਵੱਖਰੇ ਔਰ ਮਰਨ ਤੋਂ ਬਾਅਦ ਵੀ। ਜੰਮਣ ਦੀ ਮੈਂ ਗੱਲ ਕਰਦਾ, ਅੱਜ ਮੈਂ ਹੁਣੇ ਇੱਥੇ ਬਾਬਾ ਭਾਗ ਸਿੰਘ, ਸੰਤ ਬਾਬਾ ਭਾਗ ਸਿੰਘ ਕਾਲਜ ਸੀ, ਉੱਥੇ ਇੱਕ ਬੜੀ ਇੰਟਰਸਟਿੰਗ ਗੱਲ ਸੁਣਾਈ ਮੈਂ ਹੁਣੇ ਬੱਚਿਆਂ ਨੂੰ। ਮੈਂ ਕਿਹਾ ਜਦੋਂ ਜੰਮਣ ਤੋਂ, ਹੁਣ ਇੱਕ ਵਾਰੀ ਗੱਲ ਹੋ ਗਈ ਨਾ ਜਾਣ ਦੀ ਦੁਨੀਆ ਤੋਂ, ਆਉਣ ਦੀ ਵੀ ਗੱਲ ਸੁਣਾਵਾਂ। ਜਦੋਂ ਪਿੱਛੇ ਜੇ ਮੇਰੇ ਘਰ ਕਾਕਾ ਹੋਇਆ ਨਾ, ਨਿੱਕਾ ਜਿਹਾ, ਨਿੱਕੇ ਹੀ ਹੁੰਦੇ ਵੈਸੇ ਸਾਰਿਆਂ ਘਰ, ਉਹ ਜਦੋਂ ਬੇਟਾ ਹੋਇਆ ਤਾਂ ਘਰ ਖੁਸਰੇ ਨੱਚਣ ਆਉਂਦੇ ਨੇ, ਉਹ ਮੇਰੇ ਬੇਟੇ ਵਾਰੀ ਜਦੋਂ ਨੱਚਣ ਆਏ ਨਾ, ਤਾਂ ਉਹਨਾਂ ਨੂੰ ਹੁੰਦਾ ਵੀ ਸਭ ਤੋਂ ਵੱਧ ਵੇਲ ਜਿਹੜੀ ਹੈ ਮੁੰਡੇ ਦੇ ਦਾਦੇ ਨੇ ਕਰਾਉਣੀ ਹੈ। ਲਾਲਚ ਹੁੰਦਾ ਉਹ ਜਿਹੜੀ ਖੁਸਰਾ ਸੀਗੀ, ਹੈ ਬੜੀ ਸੋਹਣਾ ਸੀਗਾ ਭਾਅ ਜੀ, ਹੁਣ ਮੈਨੂੰ ਜੈਂਡਰ ਪਤਾ ਹੁੰਦਾ ਤਾਂ ਮੈਂ ਕਿਉਂ ਪੰਗੇ 'ਚ ਪੈਂਦਾ। ਉਹ ਜਿਹੜੀ ਸੀਗਾ ਨਾ, ਬੜੀ ਸੋਹਣਾ ਸੀਗੀ, ਉਹ ਮੈਨੂੰ ਪਤਾ ਨਹੀਂ ਉਹਨੂੰ ਕਹਿਣਾ ਕੀ ਹੈ, ਹੈ ਨਾ ਜੀ, ਆਪੇ ਐਡਜਸਟ ਕਰ ਲਿਓ। ਜਿੱਦਾਂ ਮੈਂ ਦੱਸਿਆ ਸੀ ਇੱਕ ਬੁੱਢਾ, ਅੰਨਾ ਬੁੱਢਾ ਵਿਚਾਰਾ ਬਿਠਾ ਤਾ ਕਮਾਦ ਦੀ ਰਾਖੀ, ਵੀ ਕੋਈ ਗੰਨੇ ਨਾ ਤੋੜੇ, ਗੰਨੇ ਨਾ ਭੰਨੇ ਕੋਈ, ਉਹਨੂੰ ਹੁਣ ਗੰਨੇ ਭੰਨਣ ਦੀ ਆਵਾਜ਼ ਆਵੇ ਤਾਂ ਉਹਨੂੰ ਪਤਾ ਨਾ ਲੱਗੇ ਵੀ ਗੰਨੇ ਭੰਨਦਾ ਕੌਣ, ਜਨਾਨੀ ਹੈ ਕਿ ਬੰਦਾ। ਉਹਨੇ ਕਿਹਾ ਜੇ ਮੈਂ ਸ਼ੋਅ ਕਰਤਾ ਮੈਨੂੰ ਨਜ਼ਰ ਨਹੀਂ ਆਉਂਦਾ, ਇਹ ਤਾਂ ਸਾਹਮਣੇ ਗੰਨੇ ਤੋੜ ਤੋੜ ਲਿਜਾਣਗੇ। ਉਹਨੇ ਸ਼ੋਅ ਵੀ ਨਹੀਂ ਸੀ ਕਰਨਾ ਅਤੇ ਦਬਕਾ ਵੀ ਮਾਰਨਾ ਸੀ, ਉਹਨੇ ਫਿਰ ਅੰਨੇ ਨੇ ਅੰਦਾਜ਼ੇ ਨਾਲ ਹੀ ਦਬਕਾ ਮਾਰਿਆ, ਕਹਿੰਦਾ ਕਿਹੜੀ ਆ ਕਿਹੜਾ ਆਉਂਦੀ ਆ, ਗੰਨਾ ਭੰਨ ਕੇ ਚਲਾ ਜਾਂਦਾ, ਮਾਰੋ ਗੁੱਤਣੀ ਤੋਂ ਘੁਮਾ ਕੇ ਪੱਗ ਲੱਥ ਗਿਆ ਹੋ ਜਾਊਗੀ। ਹੁਣ ਇੱਦਾਂ ਮੈਨੂੰ ਨਹੀਂ ਪਤਾ ਸੀਗੀ ਕਿ ਸੀਗਾ, ਪਰ ਹੈ ਬੜੀ ਸੋਹਣਾ ਸੀਗਾ। ਉਹ ਜਦੋਂ ਵੇਲਾਂ ਕਰਾਉਂਦਾ, ਗਾਣੇ ਚੱਲ ਰਹੇ ਸੀ ਨਾ, ਦਿਆਂ ਲਾਲ ਵੇਲੋਰੀਆਂ ਲੈ ਕਰਮਾਂ ਵਾਲੇ ਅਲੋਰੀਆਂ, ਦਿਆਂ ਮੇਰੇ ਵੱਲ ਵੇਖ ਕੇ ਹਾਲ ਇਹ ਹੋ ਗਿਆ, ਅਸਲੀ ਵੇਖ ਕੇ ਕੀ ਕਰੇਗਾ ਭਰਾ, ਦਿਆਂ ਲਾਲ ਵੇਲੋਰੀਆਂ ਲੈ ਕਰਮਾਂ ਵਾਲੇ ਅਲੋਰੀ, ਜੋ ਕੋਈ 20 ਕੋਈ 50 ਕੋਈ 100, ਅਤੇ ਉਹਦਾ ਧਿਆਨ ਮੇਰੇ ਦਾਦੇ, ਮੇਰੇ ਡੈਡੀ ਵੱਲ, ਬੱਚੇ ਦੇ ਦਾਦੇ ਵੱਲ, ਵੀ ਇਹ ਕਿੰਨੇ ਫੜਾਉਂਦਾ। ਹੁਣ ਡੈਡੀ ਨੇ ਵੇਖ ਲਿਆ 5-7 ਗਾਣੇ 'ਚ ਕੋਲ ਆਵੇ, ਕਦੀ ਡੈਡੀ ਦੀ ਵੱਖੀ 'ਚ ਉਂਗਲ, ਕਦੀ ਧੁੰਨੀ 'ਚ ਉਂਗਲ, ਉਹ ਸਮੇਂ ਕੇ ਡੈਡੀ ਵੀ ਇਹਨਾਂ ਨੂੰ ਵੇਲਾਂ ਚਾਹੀਦੀਆਂ। ਇਹਨੂੰ ਡੈਡੀ ਨੇ ਇੱਧਰੋਂ ਕੱਢੇ ਕੋਈ 270, ਇੱਧਰੋਂ ਨਿਕਲੇ 85 ਰੁਪਏ, ਇੱਧਰਲੀ ਜੇਬ 'ਚੋਂ ਫਤੂਈ 'ਚੋਂ ਵੀ ਕੱਢ ਲਏ ਕੋਈ 62 ਰੁਪਈਏ, ਉਹ 125 ਰੁਪਈਆ ਬਣਿਆ। ਉਹ ਜਦੋਂ ਨੱਚਦੀ ਨੱਚਦੀ ਆਇਆ ਨਾ ਫਿਰ ਡੈਡੀ ਕੋਲ, ਦਿਆਂ ਲਾਲ ਵੇਖ ਲਓ, ਡੈਡੀ ਨੇ ਕੱਢ ਕੇ ਪੈਸੇ ਫੜਾ ਦਿੱਤੇ, ਤਾਂ ਉਹਨਾਂ ਦਾ ਤਜਰਬਾ ਬੜਾ ਹੁੰਦਾ ਨਾ, ਨੱਚਦੀ ਨੱਚਦੀ ਨੇ ਪੈਸੇ ਗਿਣਦਾ ਪਿਆ ਸੀ ਨਾਲ ਹੀ, ਉਹ ਨੱਚਦੀ ਨੱਚਦੀ ਨੇ ਗਿਣ ਲਏ 125, ਦੁਬਾਰਾ ਜਦੋਂ ਗੇੜਾ ਦੇ ਕੇ ਮੇਰੇ ਡੈਡੀ ਕੋਲੋਂ ਲੰਘਣ ਲੱਗੀ ਨਾ, ਮਾਰੇ ਮੇਰੇ ਡੈਡੀ ਦੇ ਮੂੰਹ 'ਤੇ ਪਵਾ ਕੇ, ਦੰਦ ਲਵਾ ਲਈ, ਉਹਨੂੰ ਸੀ ਵੀ 1100 ਤਾਂ ਦੇਗਾ ਨਾ। ਸੋ ਇਹ ਇੱਕੋ ਇੱਕ ਕੌਮ ਹੈ ਜਿਹਨੂੰ ਹਰ ਥਾਂ 'ਤੇ ਹਰ ਮੌਕੇ 'ਤੇ ਹੱਸਣਾ ਔਰ ਹਸਾਉਣਾ ਆਉਂਦਾ। ਸੋ ਬਹੁਤ ਬਹੁਤ ਮਿਹਰਬਾਨੀ, ਚੜ੍ਹਦੀ ਕਲਾ 'ਚ ਰਹੋ, ਬਹੁਤ ਬਹੁਤ ਮਿਹਰਬਾਨੀ ਜੀ, ਥੈਂਕ ਯੂ ਵੈਰੀ ਮੱਚ।